हेलो। हाँ जी, सत श्रीकाल जी सारिया नूं। मैं रमनदीप कौर मरखाई, जिवें कि तुहानूं पता है, अगे भी काफ़ी समाजिक मुद्दों नूं लै के, इंसानियत रिश्तियां नूं लै के तुहाडे नाल पोस्टां भी वायरल करदी हाँ, लाइव भी हुंदी हाँ ते गलबात भी हुंदी अपनी। सो अज भी आपां कुछ इसे तरह दीआं परिवारक साझ दीआं गल्लां करांगे, कुछ पंजाब दा जिहड़ा बदलदा रुखा, नौजवान जिहड़े कुराही नूं पै रहे आ उहनां दे बारे, चिंता दे विशे प्रगट हो रहे आ उहनां दे बारे आपां गल्लां करांगे, सियासतदानां दीआं गल्लां करांगे। सो सारिआं तों पहिलां तां मैं सारे वीरां नूं इक गल दस देनी चाहुंदी हां कि अज मैं मॉर्निंग दे विच इक पोस्टर वायरल कीती सीगी, पोस्ट मेरी जिहदे विच मैं एक नौ दा रूप दस्या सी, एक औरत दा दस्या सी। मैं एक उहदे उपर पैराग्राफ बना के लिखिया सीगा कि औरत आ जिहड़ी हर कदम ते बलिदान दिंदी आ। सो सारिआं दे वक्खो वक्खरे कमेंट आए, तहे दिलों धन्नवादी आ। हर एक इंसान ने आपो अपने विचार दित्ते, कईआं ने अपना, जिवें कि मैं एक आपदा वलवला बाहर कढ़िया सीगा, है ना, जो मेरे नाल होया, जो मैं हंडाया, जिवें दी मैनू रिस्पैक्ट मिली, मेरे समाज तों मिली, है ना, मेरे इनलॉज फैमिली तों मिली, मेरे परिवार तों मिली, मैं उस रिस्पैक्ट नूं बयान कीता कि औरत आपा वार दिंदी है ते पर औरत आ जिहड़ी कदे भी उहदा अपना घर नहीं बनदा, ये एक अटल सच्चाई है जी। औरत आ जिहड़ी पहला मापिआं दा घर जोड़दी आ, मापिआं दे घर ते मेल जतांदी आ, पर वह भी नहीं अपना हुंदा, कह दिंदे आ ये बगाना ताना, अगे जाके वो घर बनाउंदी आ ते उहनूं कह दिंदे बगानी आई है। उस तो बाद अगली स्टेज औरत दी, कह दिंदे जी धीआं पुत्तां दा राज हो गया, ते मरदे दम तक सिवियां तक जिहड़ी औरत आ उह फिर वांझी रहि जांदी है। सो बहुत सारे वीरां ने आपो अपने वलवले दित्ते, विचार दित्ते औरत दे प्रति, कई विचारे औरत दे हत्थों दुखी भी बहुत सी। वैसे कोशिश कीती आ मैं हर इक दा जवाब कमेंट दे विच ही उहनां नूं देण दी, पर फिर भी मैनूं लगदा कि मैनूं लोड़ पई, ये टॉपिक नूं मैनूं छेड़न दी अज लोड़ पई आ। कई वीरां ने कहा कि औरत पता नहीं की चाहुंदी आ, होर मर्द दा की मांस खाणा, इहने औरत नूं घर सौंप दित्ता जांदा, औरत दे हत्थ सारी वांगडोर हुंदी है। सो कदे असीं मर्द जात ने इह वी सोचिआ कि औरत किन्ने भैन भरा माँ प्यो चाचे ताए छड़ के एक अजनबी दे लड़ लग के आ जाती है, जिन्हों वो जानती नहीं होंगी। चलो अज का दौर मॉडर्न जमाना आ गया, बहुत फारवर्ड आ, लोग एक दूजे को फोन कॉन्टैक्ट च आ जाते हैं, एक दूजे ना पहला डेटा भी फिक्स हो जाए, बड़ा कुछ हो जाता, पर आप अज तो जे 10 साल पछाण हो जाएगी तो अज भी पिंडां दा रवाज अज भी उही आ, है ना, पिंडां दे विच अज भी उही आ, जो मापे देख आए उस चीज़ नूं सिर मत्थे कबूलना आम ही कहावत बन गई धी ते गऊ। ये नहीं मैं कहिंदी पंजी उंगलां बराबर होंदियां, कई औरतां भी बहुत ज़्यादा दलेर होंदियां जिहड़ियां अगे ला लैंदियां, ते सो कई औरतां इदां दियां भी होंदियां जिहड़ियां मेरे तरह पहलां संताप बहुत भोगदियां, जिहड़ियां बस वो किसी ना किसी रिश्ते दे विच बद्धियां हुंदियां, किसी ना किसी शर्म नूं लै के वो चलदियां हुंदियां, कदे प्यो दी पग वेख ली उहनां ने, कदे समाज दीआं जंजीरां वेख लईआं, ते सो हिम्मत जुटाई सी इक बार आउण दी। हर औरत नूं इह हलूणा दित्ता मैं कि औरत आ जिहड़ी उहनूं बाहर आउणा चाहीदा। हांजी प्रगट सिंह जी, विक्रमजीत सिंह जी, सति श्री अकाल जी। ते सो इह कोई मेरा किसी दी परसनल लाइफ नूं लै के कोई इशू छेड़ना नहीं सीगा, ये एक वो चीज़ आ। देखो तुसी खुश हो, सुखी हो, तुसी एक बस दे विच सफ़र कर रहे हो, तुसी सौखे हो, तुहाडे आस पास की सवारी भी तुहानू सौखी मिलेगी। जदों मेरे सिर दा साईं जौंदा सी, मैं आपदी लाइफ दे विच खुश सी, तां मैं कहना दुख चीज़ की हुंदा, है ना, ते मैनू सारे खुशियां वाले मिलने। हुण जदों मैं कितें भी जा वड़दी हां, मैनू विधवा उत्थे ज्यादा मिलदियां, मेरे तरह के दर्द हंडाई वालियां उत्थे लेडीज मैनू ज्यादा मिलदियां, ते नैचुरली फिर उदों आंदा भी नहीं तेरा दुख इन्हां दे अगे बहुत छोटा। ते सो अगले सवाल का जवाब यह है वीर जी, भी सारे ये गल कह रहे हैं कि हाँ जी औरत नूं पूरे घर की वांगडोर फड़ाई जाती है,
ਔਰਤ ਨੂੰ ਘਰ ਦੀ ਮਾਲਕਣ ਬਣਾਇਆ ਜਾਂਦਾ, ਔਰਤ ਦੇ ਕਹੇ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ ਗਾ। ਸੋ 65% ਲੋਕਾਂ ਦੇ ਵਿੱਚ ਇਹ ਥਿਊਰੀ ਹੋਊਗੀ। ਮੈਂ ਇਹ ਨਹੀਂ ਕਹਿੰਦੀ ਕਿ ਨਹੀਂ ਹੈਗੀ ਗੀ, ਪਰ ਮੇਰੇ ਇੱਕ ਸਵਾਲ ਦਾ ਜਵਾਬ ਦਿਓ ਤੁਸੀਂ ਸਾਰੇ। ਸਾਡੇ ਪਿੰਡਾਂ ਦੀਆਂ ਪੰਚਾਇਤਾਂ ਚੁਣੀਆਂ ਜਾਂਦੀਆਂ, ਪਿੰਡਾਂ ਦੀਆਂ ਅਸੀਂ ਪੰਚਾਇਤਾਂ ਚੁਣਦੇ ਹਾਂ। ਪੰਚਾਇਤਾਂ ਦੇ ਵਿੱਚ ਅਸੀਂ ਜਦੋਂ ਸਾਡੀ ਰਿਜ਼ਰਵ ਕੈਟਾਗਰੀ ਆ ਜਾਂਦੀ ਆ, ਅਸੀਂ ਔਰਤ ਨੂੰ ਇਲੈਕਸ਼ਨ ਲੜਾਉਂਦੇ ਹਾਂ, ਪਿੰਡ ਦੀ ਸਰਪੰਚ ਨਹੀਂ ਬਣਾਉਂਦੇ ਹਾਂ, ਪਿੰਡ ਦੀ ਪੰਚ ਨਹੀਂ ਬਣਾਉਂਦੇ ਹਾਂ, ਬਲਾਕ ਸੰਮਤੀ ਮੈਂਬਰ ਬਣਾਉਂਦੇ ਹਾਂ, ਬਲਾਕ ਸੰਮਤੀ ਚੇਅਰਮੈਨ ਬਣਾਉਂਦੇ ਹਾਂ, ਪਰ ਉਹ ਕਰਦਾ ਕੌਣ ਆ? ਮਰਦ ਨਾ। ਆਖਿਰਕਾਰ ਫਿਰ ਸਾਨੂੰ ਔਰਤਾਂ ਨੂੰ ਕਿਤੇ ਨਾ ਕਿਤੇ ਤਾਂ ਉਸ ਚੀਜ਼ ਤੋਂ ਸਾਨੂੰ ਪਛਾਣ ਨੂੰ ਲੈ ਲਿਆ ਨਾ। ਜੇ ਅਸੀਂ ਇੰਨੀ ਕੁ ਔਰਤਾਂ ਨੂੰ ਫਰੀਡਮ ਦਿੱਤੀ ਹੋਈ ਆ, ਜੇਕਰ ਸਾਨੂੰ ਇੰਨਾ ਹੀ ਆਪਦੀਆਂ ਸੁਹਾਣੀਆਂ ਦੇ ਉੱਤੇ ਵਿਸ਼ਵਾਸ ਆ, ਅਸੀਂ ਉਹਨਾਂ ਤੇ ਯਕੀਨ ਕਰਦੇ ਹਾਂ। ਜੇ ਉਹ ਔਰਤ ਪਿੰਡ ਦੀ ਸਰਪੰਚ ਨਹੀਂ ਬਣ ਸਕਦੀ ਆ, ਪਿੰਡ ਦੇ ਫੈਸਲੇ ਵੀ ਕਰਨ ਦਾ ਹੱਕ ਉਹਨੂੰ ਮਿਲਦਾ, ਉਹਨੂੰ ਵੀ ਬਾਹਰ ਦੀ ਦੁਨੀਆ ਦੇਖਣ ਦਾ ਹੱਕ ਆ, ਉਹਨੂੰ ਵੀ ਪਤਾ ਹੋਣਾ ਚਾਹੀਦਾ। ਬਹੁਤ ਇਸ ਤਰ੍ਹਾਂ ਦੇ ਮੈਂ ਮਸਲੇ, ਜਿਵੇਂ ਕਿ ਤੁਹਾਨੂੰ ਮੈਂ ਦੱਸਿਆ, ਨਸ਼ੇ ਦੇ ਖਿਲਾਫ ਤਾਂ ਮੈਂ ਲੜਦੀ ਲੜਦੀ ਹਾਂ, ਨਾਲ ਮੇਰੀ ਕੋਸ਼ਿਸ਼ ਇਹ ਹੁੰਦੀ ਆ ਕਿਸੇ ਵੀ ਧੀ ਦਾ ਘਰ ਨਾ ਟੁੱਟੇ, ਕਿਉਂਕਿ ਜਿਹਦਾ ਟੁੱਟਿਆ ਉਹਨੂੰ ਪਤਾ ਟੁੱਟਣ ਤੋਂ ਬਾਅਦ ਜੁੜਨਾ ਬਹੁਤ ਔਖਾ। ਇੱਟਾਂ ਦੇ ਮਕਾਏ ਬਣਾਏ ਮਕਾਨ ਕਦੇ ਘਰ ਨਹੀਂ ਬਣਦੇ, ਬੇਚੀਜ਼ਾਂ ਦੇ ਘਰ ਬਣਦੇ ਆ, ਇਨਸਾਨਾਂ ਦੇ ਨਾਲ, ਪਰਿਵਾਰਾਂ ਦੇ ਨਾਲ, ਦੋ ਜੀਆਂ ਦੇ ਨਾਲ। ਮੈਨੂੰ ਪਤਾ ਜਦੋਂ ਇਹ ਦਰਦ ਹੰਡਾਉਣਾ ਪੈਂਦਾ ਉਦੋਂ ਸਾਡੇ ਹਾਲਾਤ ਕਿੱਦਾਂ ਦੇ ਹੋ ਜਾਂਦੇ ਆ, ਹੈ ਨਾ। ਅਤੇ ਉਦੋਂ ਮੈਂ ਬੜੇ ਫੈਸਲਿਆਂ 'ਚ ਜਾਂਦੀ ਹਾਂ, ਅਤੇ ਜਦੋਂ ਮੈਂ ਜਾਂਦੀ ਹਾਂ ਨਾ, ਅਤੇ ਉਸ ਪਿੰਡ ਦਾ ਪੁੱਛੀਦਾ ਜੀ ਸਰਪੰਚ ਕੌਣ ਆ, ਪੰਚਾਇਤ ਇਕੱਠੀ ਨਹੀਂ, ਸਰਪੰਚ ਤਾਂ ਅਤੇ ਪਰ ਸਰਪੰਚ ਹੀ ਮੈਂ ਕਰਦਾ, ਬਸ ਦਸਤਖਤ ਵਗੈਰਾ ਲੈਣੇ ਹੋਣ ਤਾਂ ਉਹ ਕਰ ਦਿੰਦੀ। ਕਿਉਂ ਬਈ? ਰਾਖਵਾ ਕਰਨ ਦਿੱਤਾ ਗਿਆ, ਔਰਤਾਂ ਨੂੰ ਸਾਨੂੰ ਬਰਾਬਰ ਦੇ ਅਧਿਕਾਰ ਦਿੱਤੇ ਗਏ, ਅਤੇ ਫਿਰ ਵੀ ਸਾਡਾ ਮਰਦ ਪ੍ਰਧਾਨ ਹੀ ਸਮਾਜ ਆ, ਫਿਰ ਵੀ ਅਸੀਂ ਔਰਤ ਆ। ਔਰਤ ਕਿਸੇ ਦੇ ਹੱਕ 'ਚ ਫੈਸਲਾ ਨਹੀਂ ਲੈ ਸਕਦੀ, ਕਿਉਂਕਿ ਉਹ ਬਹੁਤ ਸਾਰੇ ਰਿਸ਼ਤਿਆਂ 'ਚ ਬੱਝੀ ਹੁੰਦੀ ਹੈ। ਜੇ ਔਰ ਮੈਂ ਇਹ ਨਹੀਂ ਕਹਿੰਦੀ ਔਰਤ ਨੂੰ ਫਰੀਡਮ ਦਾ ਮਤਲਬ ਆ ਉਹਨੂੰ ਫਰੈਂਕਲੀ ਕਰ ਦਿਉ, ਨਹੀਂ। ਔਰਤ ਘਰ ਦਾ ਗਹਿਣਾ, ਸ਼ਿੰਗਾਰ ਆ, ਮਰਦ ਦੀ ਇੱਜ਼ਤ ਆ। ਔਰਤ ਮਰਦ ਦੇ ਜੇ ਔਰਤ ਪੈਰ ਦੀ ਜੁੱਤੀ ਆ, ਤਾਂ ਵੀ ਉਹ ਝਾੜ ਪੂੰਝ ਕੇ ਪਾਈ ਹੋਈ ਸੋਹਣੀ ਲੱਗੂਗੀ, ਲਿਬੜੀ ਨੂੰ ਤਾਂ ਉਹਨੂੰ ਵੀ ਲੋਕ ਗੱਲਾਂ ਕਰਦੇ ਆ, ਹੈ ਨਾ। ਅਤੇ ਸੋ ਕਹਿਣ ਦਾ ਭਾਵ ਇਹ ਆ ਵੀ ਔਰਤ ਜੇ ਬੱਚਿਆਂ ਨੂੰ ਜਨਮ ਦੇ ਸਕਦੀ ਆ, ਤੁਹਾਡਾ ਪੂਰਾ ਪਰਿਵਾਰ ਸਾਂਭ ਸਕਦੀ ਆ, ਹੈ ਨਾ, ਤੁਹਾਡੀ ਦੇਖ ਰੇਖ ਕਰ ਸਕਦੀ ਆ, ਤਾਂ ਔਰਤ ਨੂੰ ਇੰਨਾ ਵੀ ਹੱਕ ਬਣਦਾ ਕਿ ਉਹ ਇੰਨਾ ਕੁ ਤਾਂ ਹੱਕ ਜਿਤਾ ਸਕੇ ਨਾ ਵੀ ਕੁਛ ਹੈਗਾ। ਹੁਣ ਤੁਸੀਂ ਮੇਰੇ ਤੇ ਹੀ ਗੱਲ ਲਾ ਲਓ ਵੀ ਜਦੋਂ ਮੇਰੇ ਹਸਬੈਂਡ ਸੀਗੇ, ਹੈ ਨਾ, ਅਤੇ ਹਰ ਰਿਸ਼ਤਾ ਮੈਨੂੰ ਵਲ ਕੇ ਪਾਉਂਦਾ ਸੀਗਾ, ਹਰ ਰਿਸ਼ਤੇ ਇੱਦਾਂ ਸੀ ਵੀ ਸਾਡਾ ਕਿਵੇਂ ਨਾ ਕਿਵੇਂ ਸਾਡਾ ਪਰਿਵਾਰ ਚੱਲੇ। ਜਦੋਂ ਹਸਬੈਂਡ ਦੀ ਡੈਥ ਹੋ ਗਈ, ਉਹ ਰਿਸ਼ਤੇ ਟੁੱਟ ਗਏ, ਉਹਦੀਆਂ ਤੰਦਾਂ ਟੁੱਟ ਗਈਆਂ, ਹੈ ਨਾ। ਚਲੋ ਉਹ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਨਾਂ ਹੱਥਾਂ ਨਾਲ ਵੱਜਦੀ ਆ ਕੁਛ। ਮੈਂ ਵੀ ਆਪਦਾ ਪਤੀ ਗਵਾਇਆ, ਉਹਨਾਂ ਨੇ ਆਪਦਾ ਬੱਚਾ ਗਵਾਇਆ, ਹੈ ਨਾ। ਕਿਤੇ ਨਾ ਕਿਤੇ ਜਾ ਕੇ ਜੇ ਮੇਰੀ ਜ਼ਿੰਦਗੀ 'ਚ ਖਲਾ ਆਇਆ, ਤਾਂ ਉਹਨਾਂ ਦੀ ਜ਼ਿੰਦਗੀ 'ਚ ਵੀ ਤਾਂ ਖਲਾ ਆਇਆ। ਆਖਿਰਕਾਰ ਜਨਮ ਤਾਂ ਉਹਨੂੰ ਵੀ ਇੱਕ ਔਰਤ ਨੇ ਦਿੱਤਾ ਸੀ, ਮਾਂ ਨੂੰ ਵੀ, ਉਸ ਮਾਂ ਦਾ ਵੀ ਢਿੱਡ ਖਾਲੀ ਹੋਇਆ ਜੇ ਮੇਰੇ ਸਿਰ ਤੋਂ ਪਤੀ ਦਾ ਸਾਇਆ ਗਿਆ, ਹੈ ਨਾ। ਅਤੇ ਪਰ ਕਿਤੇ ਨਾ ਕਿਤੇ ਉਹ ਚੀਜ਼ ਔਰਤ ਹੀ ਔਰਤ ਦੀ ਸਭ ਤੋਂ ਵੱਡੀ ਦੁਸ਼ਮਣ ਬਣ ਜਾਂਦੀ ਹੈ, ਰਿਸ਼ਤਿਆਂ ਦੇ ਵਿੱਚ ਵੀ ਆ ਜਾਂਦੀ ਹੈ, ਇਹ ਗਿਰਾਵਟਾਂ ਆ ਜਾਂਦੀਆਂ। ਜੇਕਰ ਅਸੀਂ ਬੜਾ ਸੋਹਣਾ ਗੁਰੂ ਨਾਨਕ ਪਾਤਸ਼ਾਹ ਨੇ ਬਹੁਤ ਵੱਡਾ ਖਿਤਾਬ ਦਿੱਤਾ ਔਰਤ ਨੂੰ, ਜਗ ਜਾਨਣੀ ਦਾ ਖਿਤਾਬ ਦਿੱਤਾ, ਮਾਈਆਂ ਰੱਬ ਰਜਾਈਆਂ ਕਹਿ ਕੇ ਨਵਾਜਿਆ ਗਿਆ। ਪਰ ਜਿੱਥੇ ਗੱਲ ਸਾਡੇ ਰੇਪ ਕੇਸਾਂ ਦੀ ਆ ਜਾਂਦੀ ਹੈ, ਜਿੱਥੇ ਗੱਲ ਸਾਡੀ ਦਾਜ ਪ੍ਰਥਾ ਦੀ ਆ ਜਾਂਦੀ ਹੈ, ਜਿੱਥੇ ਗੱਲ ਸਾਡੀ ਅਦਾਲਤੀ ਕਾਰਵਾਈਆਂ ਦੀ ਆ ਜਾਂਦੀ ਹੈ, ਉੱਥੇ ਜਾ ਕੇ ਕਿਤੇ ਨਾ ਕਿਤੇ ਜਾ ਕੇ ਸਾਨੂੰ ਔਰਤ ਨੂੰ ਫਿਰ ਆਪਣਾ ਬਲੀਦਾਨ ਦੇਣਾ ਹੀ ਪੈਂਦਾ। ਔਰਤ ਫਿਰ ਕਿਤੇ ਨਾ ਕਿਤੇ ਜਾ ਕੇ ਝੁਕਦੀ ਆ, ਔਰਤ ਨੂੰ ਝੁਕਾਇਆ ਜਾਂਦਾ। ਕਦੇ ਉਹ ਬੱਚਿਆਂ ਲਈ ਆਪੇ ਨੂੰ ਵਾਰ ਦਿੰਦੀ ਆ, ਕਦੇ ਉਹ ਪਤੀ ਲਈ ਆਪੇ ਨੂੰ ਵਾਰ ਦਿੰਦੀ ਆ, ਕਿਤੇ ਉਹ ਸਮਾਜ ਲਈ ਆਪੇ ਨੂੰ ਵਾਰ ਦਿੰਦੀ ਆ, ਕਿਤੇ ਉਹ ਮਾਪਿਆਂ ਦੀ ਇੱਜ਼ਤ ਲਈ ਆਪੇ ਨੂੰ ਵਾਰ ਦਿੰਦੀ ਆ। ਤੇ ਫਿਰ ਜਿਹੜੇ ਮੇਰੇ ਭਰਾਵਾਂ ਨੇ ਕਮੈਂਟ ਕੀਤੇ ਆ ਕਿ ਹਾਂ ਔਰਤ ਕੀ ਚਾਹੁੰਦੀ ਆ, ਔਰਤ ਵੀਰ ਮੇਰੇ ਉਹ ਤੁਹਾਡੇ ਤੋਂ ਕੁਛ ਨਹੀਂ ਚਾਹੁੰਦੀ, ਔਰਤ ਸਿਰਫ ਇਹ ਚਾਹੁੰਦੀ ਆ ਕਿ ਮਰਦ ਇਹ ਗੱਲ ਜ਼ਰੂਰ ਆਖੇ ਕਿ ਜੇ ਮੇਰਾ ਘਰ ਆ ਇੱਕ ਔਰਤ ਦੇ ਨਾਲ ਸੁਣਦਾ, ਘਰ ਦਾ ਸ਼ਿੰਗਾਰ ਹੁੰਦੀਆਂ ਔਰਤਾਂ, ਧੀਆਂ ਭੈਣਾਂ ਇੱਜ਼ਤਾਂ ਹੁੰਦੀਆਂ ਨੇ। ਹਾਂ ਮੇਰੇ ਵੀਰ ਜੀ ਹੋ ਗਏ, ਇੱਕ ਹੋਰ ਨਾਲ ਲਾਈਵ ਸੁਣ ਰਹੇ ਆ, ਇਹਨਾਂ ਦਾ ਵੀ ਵਿਚਾਰ ਸੀ ਔਰਤਾਂ ਪ੍ਰਤੀ, ਅਤੇ ਸੋ
मैं यही गल कहनी चाहनी हाँ, मैं एंटी नहीं हाँ तुहाडे लोगों दे। औरत दे मर्द एक गड्डी दे दो पहिए आ, दोनों चो जे एक भी लै गया तो गड्डी नहीं चलूगी, गड्डी ली तो नहीं चढ़ूगी। ये संसार आ जिहड़ा, जिहड़ी एक दुनिया, इहदा सिरजनहार आ जिहड़ा वो अकाल पुरख वाहगुरु आ। वो आप नावलकार आ, उन्हें नावल लिखिया वा सृष्टि का, आपां तां एक पात्र आ, है ना। आपां आपो अपना जिहड़ा वो रोल अदा करके, जिस दिन अपना ये सफर चो मंजिल भी अपना स्टेशन आ गया, आपां नूं उतरना पै जाणा। ते सो क्यों ना असी कुछ चंगा करके जाइए, कुछ वधिया करके जाइए, कि जो असी उतर गए तो दुनिया ये गल कहे भी ये इंसान बहुत लायक सी, ये सफर की हजे लोड़ सी। लोगों की जुबान ते जोंदे रहिए, लोगों दियां गल्लां च जोंदे रहिए, है ना। ते दूसरी गल रही गल मेरे पंजाब के नौजवानों की कुराहे पैन की, सो ये बड़ी मंदभागी गल आ कि आए दिन नशे का दैंत आ जिहड़ा किसी ना किसी जिंदगी नूं खा रहा, निगर रहा। तो असी कुछ नहीं कर सकते, क्योंकि असी एक बार लाभ कर सकते उन्हां दियां आरतियां, तो उन्हां दियां आरतियां नूं मोढे दे सकते हैं, सरकारां अगे रौला पा सकते हैं। पर मैं एक गल फिर तुहानूं हथ बन के बेनती करनी चाहनी हाँ कि रौले पाउणा कुछ नहीं होना, सानूं लोकां नूं उठना पऊगा, एक आवाम बनाउणी पऊगी। मैं एक औरत हो के कहनी हाँ कि मैं तुहाडे नाल खड़ी हाँ, तुसी मेरे नाल खड़ो, खड़न की हिम्मत रखो। जे तुसी हिम्मत करोगे वो दिन दूर नहीं आ कि ये पंजाब दे विच्चों नशा जिहड़ा वो खत्म होगा, ये कोई गल नहीं हैगी। ये जिहड़ी नशे की कहानी है, ये एक घर की कहानी नहीं, ये घर घर की कहानी बन के रह गई है। तो सो कदे ये ना सोचो जट भाईचारा, ये ना सोचे भी ऐसी कोटे के बच्चे नशे ते, ऐसी कोटे के ये ना सोचन बी सी कोटे के बच्चे नशे ते आ। बच्चा तो बच्चा रब का रूप होंगे, तो जिन्हें रब का रूप बचा लिया उन्हें रब न पा लिया। सो कहन दा भाव मेरा यही है कि कदे भी जातां पातां दे विच बच्चों नूं ना वंडो, ये साडे पंजाब दा सुनहरा भविख आ। इन्हां नूं जात पात धर्म की वंड तो दूर रखो, क्योंकि बच्चा चाहे गरीब का मरे चाहे अमीर का मरे, उस माँ नूं दुख उन्ना ही हुंदा, क्योंकि गरीब की माँ ने पेट च चक्या हुंदा ते अमीर की नहीं। दर्द उन्हां मावां नूं पुछो जिन्हां दे पुत मर जांदे आ, दर्द उन्हां भैणां नूं पुछो जिहड़ियां दिन दिहाड़ां ते डीकदियां बैठियां, दर्द उन्हां धीआं नूं पुछो उन्हां भागणा नूं पुछो जिहड़ियां ना समाज दे विच चंगा पा सकदियां, ना समाज दे विच खुल्ह के जी सकदियां। सो इन्हां चीज़ां नूं ध्यान दे विच रखदिआं होइआं ये मेन नौजवान पीढ़ी नूं मैं कह रही हाँ कि अगे आओ, अगे वधो। फजूल दियां कमेंट बाजियां जिहड़ियां, सुरजीत सिंधु जी सति श्री अकाल जी, फजूल दियां कमेंट बाजियां ना करिया करो। कई लोग मैनू कमेंट करके, एक दो जाने बाले नहीं आ, एक दो जाने आ जिहड़े कमेंट करके कहिंदे आ हाँ तुसीं साल पहलां की किहा सी असीं जाणदे हाँ। सो उन्हां वीरां नूं मेरा खुल्ला सद्दा, वीर मेरे हो जदों मर्जी, मेरा कॉन्टैक्ट नंबर हैगा फेसबुक दे उत्ते, जो मर्जी मेरे नाल संपर्क करो। जिहड़ी आवाज़ मैं पहले दिन लैके तुरी सी, कल भी उस दे आ, अज भी उस दे आ, जिन्ना चिर मेरे च दम रहा मैं उस आवाज़ ते कायम रहूँगी। ते बाकी रही गल ये है कि बहुते लोग अग बाल के सीक सा के डब्बू कुत्ता कांते वाली गल आ, उन्हां दा काम आ भी जे कोई तुरिया जांदा ते उहदे राह च रोड़े जरूर खिलारने, ਉਹਦੇ ਰਾਹ ਦੇ ਵਿੱਚ ਰੋੜੇ ਜ਼ਰੂਰ ਖਿਲਾਰਨੇ ਆ। ਇੱਕ ਨਾ ਮੈਸੇਜ ਪਿੱਛੇ ਜੇ ਬਹੁਤ ਵਾਇਰਲ ਹੋਇਆ ਸੀ ਫੇਸਬੁੱਕ 'ਤੇ, ਮਾਚਿਸ ਦੀਆਂ ਤੀਲੀਆਂ ਹੁੰਦੀਆਂ ਅਤੇ ਅੱਗ ਲੱਗ ਜਾਂਦੀ, ਉਹ ਇੱਕ ਤੀਲੀ ਪਿਛਾਂ ਹਟ ਜਾਂਦੀ ਹੈ ਅਤੇ ਉਹ ਪਿਛਲੀਆਂ ਬਚ ਜਾਂਦੀਆਂ। ਉਹ ਇਹ ਸੋਚ ਨੂੰ ਨਹੀਂ ਲੈ ਕੇ ਤੁਰਦੇ, ਉਹ ਇਹ ਸੋਚ ਨੂੰ ਲੈ ਕੇ ਚੱਲਦੇ ਆ ਵੀ ਮਾਚਿਸ ਦੀ ਡੱਬੀ ਆ ਜਿਹੜੀ ਉਹ 'ਚ ਤੀਲੀ ਸਿੱਟਣੀ ਕਿਵੇਂ, ਇਹਨੂੰ ਪੂਰਾ ਬਰੂਦ ਕਿਵੇਂ ਬਣਾਉਣਾ। ਸੋ ਵੀਰ ਮੇਰੇ ਉਹ ਜੇ ਨਹੀਂ ਕੁਛ ਆਪ ਕਰ ਸਕਦੇ ਤਾਂ ਪਲੀਜ਼ ਜਿਹੜੇ ਕਰਦੇ ਆ ਉਹਨਾਂ ਨੂੰ ਇਸ ਤਰ੍ਹਾਂ ਤੁਸੀਂ, ਇਹ ਮੈਨੂੰ ਨਹੀਂ, ਮੈਂ ਸਾਰਿਆਂ ਨੂੰ ਕਹਿ ਰਹੀ ਹਾਂ, ਜਿਹੜੇ ਇਨਸਾਨ ਕੁਛ ਚੰਗਾ ਕੰਮ ਕਰਦੇ ਆ ਉਹਨਾਂ ਦੇ ਰਾਹ ਦਾ ਰੋੜਾ ਨਾ ਬਣੋ। ਜੇ ਤੁਸੀਂ ਨਾਲ ਨਹੀਂ ਉਹਨਾਂ ਦੇ ਚੱਲ ਕੇ ਕੰਮ ਕਰ ਸਕਦੇ, ਜਸਟ ਔਰ ਰਹਿਣ ਦਿਓ, ਕੋਈ ਤੁਹਾਡੀ ਮਜਬੂਰੀ ਨਹੀਂ ਆ, ਕੋਈ ਤੁਹਾਡੇ 'ਤੇ ਇਹ ਨਹੀਂ ਆ। ਚਾਹੁੰਦੀ ਹਾਂ ਵੀ ਜਿਹੜੇ ਮੇਰੇ ਉਸ ਵੀਰ ਨੇ ਮੈਨੂੰ ਮੈਸੇਜ ਕੀਤਾ ਸੀ ਨਾ, ਉਹਦੇ ਮੈਸੇਜ ਪਿਛਲੇ ਜ਼ਰੂਰ ਚੈੱਕ ਕਰਿਓ, ਕਿਉਂਕਿ ਉਹ ਮੈਸੇਜਾਂ 'ਤੇ ਉਹਨੇ ਮੇਰੇ ਫੇਸ ਨੂੰ ਲੈ ਕੇ ਕਮੈਂਟ ਕੀਤੇ ਸੀ।
ਕੁਛ ਇਸ ਤਰ੍ਹਾਂ ਦੇ ਮਤਲਬ ਕਿ ਲਵਰਸ਼ਿਪ ਜੀ ਵਾਲੇ ਉਹਦੇ ਕਮੈਂਟ ਸੀ, ਮੈਂ ਉਹਨੂੰ ਝਿੜਕਿਆ ਸੀ। ਮੈਂ ਉਸ ਇਨਸਾਨ ਨੂੰ ਇਹ ਗੱਲ ਕਹੀ ਸੀ, ਵੀਰ ਜੀ ਜੇ ਮੈਂ ਤੁਹਾਨੂੰ ਇਸ ਨਜ਼ਰ ਨਾਲ ਦਿਸਦੀ ਹਾਂ ਤਾਂ ਨੈਚੁਰਲੀ ਤੁਹਾਡੇ ਵੀ ਧੀ ਭੈਣ ਹੋਏਗੀ, ਤੁਸੀਂ ਉਹਨੂੰ ਵੀ ਇਸੇ ਤਰ੍ਹਾਂ ਦੇਖਦੇ ਹੋਵੋਗੇ। ਸੋ ਇਸ ਗੱਲ ਤੋਂ ਮੈਨੂੰ ਲੱਗਦਾ ਉਹ ਬਖਲਾ ਗਿਆ, ਸ਼ਾਇਦ ਉਹਨੂੰ ਦੁੱਖ ਲੱਗਾ ਇਸ ਗੱਲ ਦਾ ਕਿ ਮੈਨੂੰ। ਪਰ ਉਹ ਇਹ ਉਹ ਇਨਸਾਨ ਇਹ ਸੋਚੇ ਨਾ ਕਿ ਜਦੋਂ ਉਹਨੇ ਮੈਨੂੰ ਕਮੈਂਟ ਕੀਤਾ ਸੀ ਮੈਂ ਕਿੰਨੀ ਹਾਰਡ ਹੋਈ ਸੀ, ਮੈਨੂੰ ਕਿੰਨਾ ਦੁੱਖ ਲੱਗਾ ਸੀ। ਤੇ ਸੋ ਮੈਂ ਫਿਰ ਲਾਸਟ ਦੇ ਵਿੱਚ ਇਹ ਗੱਲ ਕਹਿੰਦੀ ਹਾਂ ਕਿ ਜਿਹੜੇ ਆਪਦੇ ਦਿਮਾਗ ਦੇ ਵਿੱਚ ਇਹ ਸੋਚਦੇ ਆ ਕਿ ਰਮਨਦੀਪ ਕੌਰ ਮਰਖਾਈ ਇੱਕ ਕੁੜੀ ਆ, ਇਹਦਾ ਕੀ ਹੈ? ਨਹੀਂ ਜੀ, ਮੈਂ ਵੀ ਤੁਹਾਡੇ ਵਰਗੀ ਇੱਕ ਮਰਦ ਹਾਂ, ਮਰਦ ਦੇ ਨਾਲ ਮੈਂ ਮਰਦ ਬਣ ਕੇ ਹੀ ਟੱਕਰ ਲਊਂਗੀ ਜਿਹੜੇ ਮੇਰੇ ਪੰਜਾਬ ਦੇ ਦੁਸ਼ਮਣ ਆ। ਇਹ ਕੋਈ ਮੈਂ ਪਬਲਿਕ ਸਿਟੀ ਮਾਰੀ ਨਹੀਂ ਕਰ ਰਹੀ, ਕੋਈ ਮੈਂ ਇਸ ਮਾਰੀ ਨਹੀਂ ਕਰ ਰਹੀ ਕਿ ਲੋਕਾਂ ਦੇ ਵਿੱਚ ਮੈਂ ਫੇਮਸ ਹੋਵਾਂ। ਮੇਰਾ ਇੱਦਾਂ ਦਾ ਕੋਈ ਮਨੋਰਥ ਨਹੀਂ ਆ, ਕੋਈ ਮੇਰਾ ਰਾਜਨੀਤਿਕ ਪੱਖ ਤੋਂ ਮਨੋਰਥ ਨਹੀਂ ਆ। ਸਿਰਫ ਮੇਰਾ ਮਨੋਰਥ ਇੱਕ ਆ, ਜਿਹੜੀ ਦਲਦਲ ਦੇ ਵਿੱਚ ਮੇਰਾ ਪਤੀ ਧੱਸਿਆ ਸੀ, ਆਪਦੀ ਜਵਾਨੀ ਬਰਬਾਦ ਕਰ ਗਿਆ, ਕੱਲ੍ਹ ਨੂੰ ਉਸ ਸਮਾਜ ਦੇ ਵਿੱਚ ਉਸ ਸਮੂਹਕ ਇਕੱਠ ਦੇ ਵਿੱਚ ਮੇਰੇ ਬੱਚੇ ਨੇ ਵੱਡਾ ਹੋਣਾ। ਮੈਂ ਨਹੀਂ ਚਾਹੁੰਦੀ, ਮੈਂ ਆਪਦੇ ਪਤੀ ਦੇ ਸਿਵੇਂ 'ਤੇ ਕੀਰਨੇ ਪਾਏ ਆ, ਪੁੱਤ ਦੇ ਸਿਵੇਂ ਲਈ ਮੇਰੇ ਬਾਹਾਂ 'ਚ ਜ਼ੋਰ ਨਹੀਂ ਹੈਗਾ ਗਾ। ਮੈਂ ਆਪਦੇ ਆਲੇ ਦੁਆਲੇ ਨੂੰ ਉਸ ਅਕਾਲ ਪੁਰਖ ਤੋਂ ਡਰ ਕੇ ਕਹਿੰਦੀ ਹਾਂ, ਚੰਗਾ ਬਣਾਉਣਾ ਚਾਹੁੰਦੀ ਹਾਂ ਕਿ ਮੇਰਾ ਬੱਚਾ ਜਿਹੜਾ ਉਹ ਗਾ ਮਾੜੀ ਸੰਗਤ 'ਚ ਨਾ ਰਲੇ, ਮੇਰਾ ਤਾਂ ਕੀ ਮੇਰੇ ਆਂਢ ਗੁਆਂਢ ਦਾ ਵੀ ਨਾ ਰਲੇ, ਕਿਉਂਕਿ ਬੱਚੇ ਆ ਜਿਹੜੇ ਉਹ ਸਭ ਦੇ ਸਾਂਝੇ ਹੁੰਦੇ ਆ। ਜਿਨ੍ਹਾਂ ਮਾਵਾਂ ਦੇ ਬੱਚੇ ਕਿਰਾਏ ਪੈਂਦੇ ਉਹਨਾਂ ਮਾਵਾਂ ਨੂੰ ਪੁੱਛ ਕੇ ਵੇਖੋ, ਜਾਂ ਮੇਰੇ ਵਰਗੀਆਂ ਧੀਆਂ ਨੂੰ ਪੁੱਛ ਕੇ ਵੇਖੋ। ਕੁਲਵੰਤ ਸਿੰਘ ਬਰੋਲਾ ਜੀ, ਤੇਰੀ ਹਿੰਮਤ ਨੂੰ ਸਲਾਮਾਂ ਭੈਣੇ, ਬਹੁਤ ਧੰਨਵਾਦ ਵੀਰ ਜੀ, ਜਿੰਨੇ ਵੀ ਤੁਸੀਂ ਮੈਨੂੰ ਹੌਸਲਾ ਹੁਜਾਈ ਕਰਦੇ ਹੋ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੀ ਹਾਂ। ਕਦਮ ਕਦਮ ਮੈਂ ਤੁਹਾਨੂੰ ਲੋਕਾਂ ਨੂੰ ਸੱਜਦਾ ਕਰਦੀ ਹਾਂ, ਜਿਹੜੇ ਲੋਕ ਚੰਗੀ ਸੋਚ ਦੇ ਮਾਲਕ ਆ। ਅਤੇ ਸੋ ਉਹਨਾਂ ਲੋਕਾਂ ਨੂੰ ਮੇਰਾ ਚੌਕ ਚੌਕ ਕੇ ਪ੍ਰਣਾਮ ਆ। ਵੀਰ ਜੀ ਇੱਥੇ ਕੁਝ ਲੋਕ ਰੱਬ ਨੂੰ ਵੀ ਨਹੀਂ ਬਖਸ਼ਦੇ। ਵੀਰ ਜੀ ਦੇਖੋ, ਸੁਖਵਿੰਦਰ ਸਿੰਘ ਜੀ, ਮੈਨੂੰ ਆ 5 ਉਂਗਲਾਂ ਆਪਣੇ ਹੱਥ ਦੀਆਂ ਅਤੇ 5 ਬਰਾਬਰ ਨਹੀਂ, ਮੈਂ ਇੱਕ ਨਾਲ ਇਸ਼ਾਰਾ ਤੁਹਾਡੇ ਵੱਲ ਨੂੰ ਕੀਤਾ, 4 ਨੇ ਇਸ਼ਾਰਾ ਮੇਰੇ ਵੱਲ ਨੂੰ ਕੀਤਾ, ਵੀ ਤੂੰ ਆਪਦੇ ਆਪ ਨੂੰ ਦੇਖ ਤੂੰ ਕੀ ਆ, ਹੈ ਨਾ। ਮੈਂ ਆਪਦੇ ਆਪ ਦੀ ਉਦਾਹਰਨ ਦੇ ਸਕਦੀ ਹਾਂ ਤੁਹਾਨੂੰ, ਮੈਂ ਆਪਣਾ ਆਪ ਦੱਸ ਸਕਦੀ ਹਾਂ। ਰਹੀ ਗੱਲ ਕੁਝ ਲੋਕ ਰੱਬ ਨੂੰ ਵੀ ਨਹੀਂ ਬਖਸ਼ਦੇ, ਮੈਨੂੰ ਨਹੀਂ ਪਤਾ ਉਹ ਮੰਦਭਾਗੇ ਕਿਹੜੇ ਲੋਕ ਹੋਣਗੇ ਜਿਹੜੇ ਪਰਮਾਤਮਾ ਦੇ ਨਾਂ ਨੂੰ ਇੱਦਾਂ ਮਿਸਯੂਜ਼ ਕਰਦੇ। ਸਿਰਜਣਹਾਰ ਆ ਉਹ, ਸਰਵ ਵਿਆਪਕ ਆ ਅਕਾਲ ਪੁਰਖ ਵਾਹਿਗੁਰੂ, ਉਹਦੇ ਨਾਲ ਮੱਥਾ ਲਾਉਣਾ ਤਾਂ ਮੈਨੂੰ ਲੱਗਦਾ ਆਪਦੀ ਬਰਬਾਦੀ ਦਾ ਪ੍ਰਮੁੱਖ ਕਾਰਨ ਆ। ਪਰ ਵੀਰ ਮੇਰਿਓ, ਅੱਜ ਤੱਕ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਸਿਰ ਝੁਕਾਇਆ, ਮੈਂ ਉਹਦੇ ਅੱਗੇ ਝੁਕੀ ਹਾਂ ਅਤੇ ਉਹਨੇ ਮੈਨੂੰ ਸਮਾਜ ਦੇ ਅੱਗੇ ਉੱਚੀ ਚੱਕਿਆ। ਅਤੇ ਸੋ ਮੈਂ ਇਹੀ ਕਹਿੰਦੀ ਹਾਂ, ਮਾਲਕ ਹਰ ਇੱਕ ਨੂੰ ਉੱਚਾ ਚੱਕੇ, ਕਿਸੇ ਨੂੰ ਕਦੇ ਨੀਵੀਂ ਨਾ ਪਾਉਣੀ ਪਵੇ, ਅਤੇ ਸਮਾਜ ਦੀਆਂ ਜਿਹੜੀਆਂ ਬੁਰਾਈਆਂ ਉਹ ਖਤਮ ਹੋਣ, ਖਤਮ ਹੋਣ ਤੋਂ ਬਾਅਦ ਚੰਗੇ ਸਮਾਜ ਦੀ ਜਿਹੜੀ ਸਿਰਜਣਾ ਹੋ ਸਕੇ। ਹਾਂਜੀ ਵੀਰ ਜੀ, ਤੁਹਾਨੂੰ ਵੀ ਜੀ ਸਲੂਟ, ਮੈਨੂੰ ਨਹੀਂ ਤੁਹਾਡੀ ਭੈਣ ਨੂੰ ਨਹੀਂ, ਤੁਹਾਡੇ ਵਰਗੇ ਭਰਾਵਾਂ ਨੂੰ ਵੀ ਆ, ਜਿਹੜੇ ਮੇਰਾ ਹੌਸਲਾ ਬਣਦੇ ਆ, ਮੇਰੇ ਨਾਲ ਖੜ੍ਹਦੇ ਆ, ਮੈਨੂੰ ਐਪਰੀਸ਼ੀਏਟ ਕਰਦੇ ਆ। ਸਭ ਤੋਂ ਪਹਿਲਾਂ ਤਾਂ ਧੰਨਵਾਦ ਸੁਖਵਿੰਦਰ ਵੀਰ ਜੀ ਤੁਹਾਡਾ, ਜਿਹੜੇ ਲੋਕ ਚੰਗੀਆਂ ਗੱਲਾਂ ਨੂੰ ਸੁਣਦੇ ਹੋ। ਤੇ ਸੋ ਇੰਨੀਆਂ ਕੁ ਗੱਲਾਂ ਦੇ ਨਾਲ ਮੈਂ ਤੁਹਾਡੇ ਸਾਰਿਆਂ ਤੋਂ ਇਜਾਜ਼ਤ ਲੈਂਦੀ ਹਾਂ। ਸਤਿ ਸ਼੍ਰੀ ਅਕਾਲ ਜੀ, ਫਿਰ ਨਵੇਂ ਮੁੱਦੇ 'ਤੇ ਨਵੇਂ ਵਿਚਾਰਾਂ ਦੇ ਨਾਲ ਤੁਹਾਡੇ ਨਾਲ ਸਾਂਝ ਪਾਵਾਂਗੇ। ਰੱਬ ਰੱਖ।